वालेकुम सलाम अंकल जी की हाल चाल जे? ठीक ठाक जरा रहमत है। की नाम है अपना? मोहम्मद यूसुफ। अच्छा मोहम्मद यूसुफ साहब, बकरियां किन्नी देर तो पे रखते हो? आ गया कोई 2 साल। माशाल्लाह 2 साल। हाँ जी। ते किंज दियां बकरियां जेहड़ियां ने इस टाइम तुहाडे कोल किस तरह दी बकरियां ने, केड़ी नस्ल दियां? ये बस दोड़ियां ने सारियां। अच्छा, बिच है ने एक दो। ते 2 सालां तजर्बा तुहाडा की आखदा बकरियां रखना किस जरा काम है? चंगा काम है, जो को रखियां होने को 2-4 तो फिर तो ठीक ही है काम। अच्छा, मतलब 2-4 तो मराद किन्नियां रखो तो फिर फायदा है? ये तो फिर माल दे सिर ते ना सू पैना ते फायदा है। अच्छा जिन्नू सोहणगियां जिन्नू फायदा ही है। ठीक है, यानी कि एक बकरियां तू अगर घर चलाना है तो चल जाएगा? एक मैं तो एक बकरी रखी पहले अच्छा ते ओहदे तो मैं घट तो घट भी किन्ने 19 को डंगर बेचड़े ने अपने खादी। माशाल्लाह। 19 जानवर बेच छड़े ने 2 सालां च? हाँ जी माशाल्लाह। 2-3 सालां च 4 सालां दी ये गल कर। अच्छा अच्छा, हाँ 2-3-4 सालां च? आहो मैं मुल चाला लेके पाना ते अच्छा। कितना पै जांदे 15 ਜਿਹਦੇ ਚੋਂ ਮੈਂ ਕੋਈ 20 ਕੁ ਜਾਨਵਰ ਵੇਚੜੇ ਨੇ ਵਿੱਚ। ਹੁਣ ਇਸ ਟਾਈਮ ਮੇਰੇ ਕੋਲ 4 ਇੱਕ ਘਰ ਆ ਬੱਚੀ ਆ अच्छा ਛੋਟਾ ਵੀ ਵੀ ਚਲਾ ਦੇ। अच्छा, यानी दिहाड़े तो शुरू कीता ही? ਦੇਖਿਆ ਦੇਖੋ ਪਰਾ ਜਿਹੜੀ ਗਈ अच्छा, ਇਹ ਘਰ ਆ, ਬਾਕੀ ਮੈਂ ਵੇਚੜੀਆਂ ਸਾਰੀਆਂ ਮਜਬੂਰੀਆਂ। मजबूरी ना? ਹਾਂਜੀ ठीक है, यानी घर चलाना होए ते कम से कम किन्नियां बकरियां होनी चाहिए ने घर दी लून मर चलानी होए ते? ਘਰ ਚਲਾਣੀ ਹੋਏ ਤੇ ਫਿਰ ਤੇ ਬੱਕਰੀਆਂ ਜਿੰਨੀ ਵੀ ਹੋਣ ਤੇ ਥੋੜੀਆਂ ਹੀ ਨੇ। अच्छा, ਹਾਂਜੀ यानी कि ज्यादा से ज्यादा रखो तो फिर फायदा है? ਹਾਂ ਜ਼ਿਆਦਾ ਰੁਕ ਜੇ ਤੇ ਨਸਲ ਵਧਾਣੀ ਹੋਏ हाँ जी ਤੇ ਭਾਵੇਂ ਇੱਕ ਰੱਖ ਲਓ, ठीक है। ਉਥੋਂ ਨਸਲ ਵੱਧ ਜਾਂਦੀ ਹੈ। ਤੇ ਨਸਲ ਜੇ ਕਿਹੜੀ ਜੇ ਭਲਾ? ਇਹ ਮੇਰੇ ਕੋਲ ਦੋ ਗੋਲੀ ਹੈ ਤੇ ਇੱਕ ਦੋ ਦੇਸੀ ਆ ਵਿੱਚ ਆਇਆ ਇੱਥੇ। अच्छा, ਬਾਕੀ ਦੋ ਗੋਲੀਆਂ ਨੇ। दोगली चंगी ਦੋ हुंदी है? ਤਿੰਨ ਤਿੰਨ दो ਚਾਰ ਵੀ ਜਾ ਦਿੰਦੀਆਂ ਨੇ ਵਿੱਚ। दोगली चंगी है कि या देसी चंगी है? ਮੇਰੇ ਕੋਲ ਤਾਂ ਦੋ ਗੋਲੀ ਸੀ। अच्छा ਉਹ ਜਿਹੜੀ ਅੱਗੋਂ ਨਸਲ ਹੋਈਆਂ ਨੇ ਉਹਨਾਂ ਦੀਆਂ ਧੀਆਂ, हाँ जी ਉਹ ਦੋ ਤਿੰਨ ਵੀ ਚਾਰ ਵੀ ਦਿੰਦੀਆਂ ਨੇ। ਜਿਹੜੀ ਇਹਨਾਂ ਦੀ ਦਾਦੀ ਸਮਝ ਲੈ, ਠੀਕ ਹੋ। ਉਹ 4 ਬੱਚੇ ਉਹਨੇ ਦਿੱਤੇ ਨੇ ਮੇਰੇ ਕੋਲ। ਤੇ ਚਾਰੇ ਦੀ ਕੀ ਰੂਟੀਨ ਜਾਂ ਨੂੰ ਚਾਰਾ ਰੂਟੀਨ ਵਾਈਜ਼ ਕੀ ਪਾਉਂਦੇ ਹੋ? ਇਹ ਹੋਈ ਕਦੇ ਵੰਡਾ ਆ ਗਿਆ ਆਵਾਂ ਤੇ ਚਾਰਨਾ ਹੀ ਆ ਮੈਂ। अच्छा, ਹਾਂਜੀ ਜਾ ਕੇ ਵੰਡਾ ਪਹਾੜੀ ਦੇ ਰਾਤ ਨੂੰ बंडा केड़ा पांदे हो? खाल खुल कियां चोखर चोखर? ਵੰਡਾ ਭਾਈ ਦਾ ਨਾਲ ਖਾਲ ਵੀ ਪਹਾੜੀ ਦੀ ਠੰਡ ਹੋਏ ਤੇ अच्छा ਫਿਰ ਚੋਖਰ ਕੜਾ ਛੁਰੀ ਇਹ ਬਣਾਉਂਦੇ ਨੇ 4-5 ਚੀਜ਼ਾਂ। अच्छा, जेड़े जानवर तुहाडे कोल बच्चे तैयार हो जांदे ने ਹਾਂਜੀ किन्ना दिनां च उन्हां नूं बेचदे हो? ਉਹ ਜਦੋਂ ਦਿਲ ਕਰੇ, जदों दिल करे? ਜਦੋਂ ਕਿਤੇ ਮਜਬੂਰੀ ਬਣ ਜਾਏ ਕਿਸੇ ਦੀ, ਉਹ 10,000 ਦਾ ਲਾ ਲਓ ਜਾਂ 15 ਦਾ ਲਾ ਲਓ ਜਾਂ 12 ਦਾ ਲਾ ਲਓ, ਵੇਚ ਛੜੀ। ਸਾਨੀ ਨਾ ਵਿਕ ਜਾਂਦਾ? ਹਾਂਜੀ ਤੇ ਤਿਆਰ ਕਿੰਨੀ ਕੁ ਦੇਰ ਚ ਹੋ ਜਾਂਦਾ ਜੀ? ਇਹ ਹੁਣ ਇਹ ਚਿੱਟੇ ਲੈ ਲੈਣਾ ਹਾਂਜੀ ਹਾਂ, ਇਹ ਦੂਸਰਾ ਸਾਲ ਦੇ ਲੱਗਾ ਇਹ ਕਿਹੜੀ ਦੀ ਕੁਰਬਾਨੀ ਲੱਗ ਸਕਦੇ ਨੇ। अच्छा, ਹਾਂਜੀ ਤੇ ਐਕੜੀ ਕੁਰਬਾਨੀ ਦੇਣਾ ਤਾਂ ਰੇਟ ਕੀ ਸੋਚਿਆ ਕਿੰਨੇ ਦੇ ਦੇਣੇ ਨੇ? ਇਹ ਆਪਣੇ ਹਿਸਾਬ ਨਾਲ ਤੇ ਜਿਹੜਾ ਉਦੋਂ ਨੂੰ ਟੀਮ ਬਣੇਗੀ ਨਾ, ਇਹ 80,000 ਦੇ ਵੀ 70,000 ਵੀ ਇਹਨਾਂ ਨੇ ਵੀ ਜਾਂਦੇ। ਵਜ਼ਨ ਇਹਨਾਂ ਦਾ ਕਿੰਨਾ ਕਿੰਨਾ ਹੋਏ ਨਾ ਉਹਨਾਂ ਤੱਕ ਨੂੰ? ਇਹ ਵਤਨ ਵਾਵਾ ਹੁੰਦਾ ਨਾ ਲੱਲਾ ਅੱਛਾ। ਇਹ ਤੱਕ ਜਾਵੇ ਨਾ ਹੋਰ ਵੱਧ ਜਾਣੇ ਨਾ ਕੋਈ ਅੱਛਾ, ਗਿੱਟ ਗਿੱਟ ਹੈ। ਤੇ ਬੱਕਰੀਆਂ ਦੇ ਬਾਰੇ 'ਚ ਕੋਈ ਹੋਰ ਸਾਨੂੰ ਕੋਈ ਚੰਗੀ ਗੱਲ ਦੱਸ ਸਕਦੇ ਹੋ? ਬੱਕਰੀਆਂ ਦਾ ਹੋਰ ਕੀ ਫਾਇਦਾ ਹੈ? ਹੋਰ ਫਾਇਦਾ ਅਸੀਂ ਤੇ ਮੈਂ ਹੀ ਤੇ ਰੱਖੀ ਯਾਰ ਦਿਹਾੜੇ ਤੇ ਤਾਂ ਅੱਲਾ ਦੀ ਰਹਿਮਤ ਹੈ। ਦਿਹਾੜੇ ਤੇ ਮੈਨੂੰ ਲੈ ਲਈ ਆਈ ਇੱਕ, ਉਹਦੀ ਨਸਲ ਵੱਧੀ ਇਹ ਉਹਦੀਆਂ ਨਸਲਾਂ ਮੇਰੇ ਕੋਲ ਚੱਲਦੀ ਪਈ। ਤੇ ਬਿਮਾਰੀਆਂ ਦੇ ਹਵਾਲੇ ਨਾਲ ਦੱਸਿਓ ਹੈ ਨਾ ਜੀ, ਕੋਈ ਬਿਮਾਰੀਆਂ ਕੋਈ ਖਾਸ ਨਹੀਂ ਅੱਲਾ ਦੀ ਰਹਿਮਤ ਹੈ ਰਹੀ ਆ। ਜੇ ਕਿਤੇ ਛੁੱਟ ਛੱਡ ਕੇ ਜਾਣ ਦਾ ਜਾਨਵਰ ਪਾਣੇ ਅਸੀਂ ਪੱਤਰ ਕਰੁੰਬਲੀਆਂ ਜਾਂ ਉਹਨੇ ਕਾਵਾ ਸ਼ਾਵਾ ਬਣਾ ਕੇ ਦੇ ਦੇਣਾ ਨੂੰ ਬਸ। ਕਾਵਾ ਕਾਹਦਾ ਅੱਲਾ ਦੀ ਦਿੰਦੇ ਹੋ? ਰਹਿਮਤ ਹੀ ਆ। ਕਾਵਾ ਇਹਦਾ ਲਾ ਲਓ ਪੱਤੀ ਦਾ ਹੀ। ਪੱਤੀ ਦਾ ਹੀ? ਉਹਦੇ ਨਾਲ ਵੀ ਠੀਕ ਹੋ ਜਾਂਦੀ ਹੈ? ਹਾਂ ਇਹ ਜਾਮ ਦੇ ਪੱਤਰ ਜਿਹੜੇ ਨੇ। ਅੱਛਾ, ਬੱਕਰੀਆਂ ਦੁੱਧ ਵੀ ਦਿੰਦੀਆਂ ਨੇ ਤੇ ਕਦੇ ਚੋਇਆ? ਨਹੀਂ ਅਸੀਂ ਨਹੀਂ ਚਾਹੁੰਦੇ। ਜਾਵਾਂ ਦਾ ਹੀ ਹੈ? ਹਾਂਜੀ ਜਾਈ ਬਸ। ਗਿਣ ਲਓ ਕਿੰਨੀ ਹੈ? ਇਹ ਹੁਣ ਲੈ ਲਈ ਜਿਹੜੀ ਹੈ ਛੋਟੀ ਹਾਂਜੀ ਇਹਦੀ ਹੈ। ਕੋਈ ਤੇ 30,000 ਕੀ ਦੋ ਜੋੜਾ ਦਿੰਦੀ ਹੈ ਯਾਰ ਕੀ। ਕੋਈ ਤੇ ਮੋਟੀ ਲੈ ਲਈ। ਇਹਨਾਂ ਵਾਸਤੇ ਮੋਟੀ ਲੈ ਲਈ। ਲੈ ਕੇ ਪਾਣਾ ਤੇ ਕਿੰਨਾ ਕੁ ਪੈ ਜਾਂਦਾ? ਯਾਨੀ ਦਊਂ ਦੇ ਬਰਾਬਰ ਹੈ? ਹਾਂ ਦੋਵਾਂ ਦੇ ਬਰਾਬਰ ਹੈ।
ਬਹੁਤ ਛੋਟੇ ਨੇ ਮਹੀਨਾ ਵੱਡੇ ਨੇ ਇਹਨਾਂ ਨੂੰ ਛੋਟੇ ਲੈ ਜਿਹੜੇ ਕਾਲੇ ਹੂੰ ਤੇ ਉਹਨਾਂ ਨੂੰ ਤਾਲਾ ਕਿੰਨੀ ਬਿਹਤਰ ਆ ਵੱਡੀ ਜਾਂ ਲੱਗਦੀ ਰਹੇ ਇੱਕੋ ਹੀ ਸੁੱਕਾ ਵੀ ਦਿੱਤੀ ਢਲਾਣ ਠੀਕ ਹੈ। ਅੱਛਾ ਅਸੀਂ ਦੇਖਨੇ ਵੀ ਤੁਹਾਡੇ ਕੋਲ ਜਿਹੜੀ ਬੱਕਰੀਆਂ ਨੇ ਕਈਆਂ ਦੇ ਕੰਨ ਬੜੇ ਲੰਮੇ ਨੇ ਤੇ ਕਈਆਂ ਦੇ ਛੋਟੇ ਨੇ। ਉਹ ਜਿਹੜੇ ਵੱਡੇ ਕੰਨ ਹੁੰਦੇ ਨੇ ਨਾ ਉਹ ਹੁੰਦੀਆਂ ਦੇਸੀ ਬੱਕਰੀਆਂ ਅੱਛਾ ਵੱਡੀਆਂ ਉਹਨਾਂ ਦੇ ਜਿਹੜੇ ਨਾ ਕੰਨ ਉਹ ਵੱਡੇ ਹੁੰਦੇ ਨੇ। ਅੱਛਾ ਜਿਹੜੀਆਂ ਦੋਗਲੀਆਂ ਹੁੰਦੀਆਂ ਨੇ ਨਾ ਉਹਨਾਂ ਦੇ ਕੰਨ ਹਿਸਾਬ ਦੇ ਹੁੰਦੇ ਨੇ ਕਈਆਂ ਦੇ ਕੁੰਨੇ ਹੁੰਦੇ ਨੇ ਛੋਟੇ ਹਾਂਜੀ ਉਹਦੀ ਨਸਲ 'ਚ ਤੇ ਦੋਗਲੀਆਂ 'ਚ ਥੋੜਾ ਜਿਹਾ ਕੰਨ ਹੁੰਦਾ ਪੂਰਾ ਹੀ। ਅੱਛਾ ਹਾਂਜੀ ਤੇ ਕਈਆਂ ਦੇ ਤਾਂ ਬੜੇ ਲੰਮੇ ਹੁੰਦੇ ਨੇ ਦੇਸੀ ਹੁੰਦੀ ਹੈ। ਅੱਛਾ ਹਾਂਜੀ ਅੱਛਾ ਅਸੀਂ ਤੁਹਾਡੇ ਕੋਈ ਗੱਲ ਪੁੱਛਣ ਲੱਗਿਆ ਕਿ ਥਣਾ ਦੀ ਬਿਮਾਰੀ ਜਿਹੜੀ ਆ ਨਾ ਬੱਕਰੀਆਂ ਨੂੰ ਅਕਸਰ ਅਸੀਂ ਲੋਕਾਂ ਕੋਲ ਦੇਖੀ ਹੈ ਤੇ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਜੇ ਸਾਡੇ ਕੋਲ ਚੰਦਰੀ ਚੁੰਦਰੀ ਹੋਏ ਨਾ ਹਾਂਜੀ ਤੇ ਉਹਦਾ ਅਸੀਂ ਧਾਗਾ ਕਰਾਉਂਦੇ ਹਾਂ। ਧਾਗਾ ਕਿਹਦੇ ਕੋਲ ਕਰਵਾਉਂਦੇ ਹੋ? ਉਹ ਕਿਸੇ ਬੰਦੇ ਕੋ ਕਰਾ ਲਿਆ ਜਿਹੜਾ ਕੋਈ ਚਾਹੁੰਦਾ ਹੋਇਆ ਉਹ ਜਾ ਅੱਛਾ ਤੇ ਉਹਦੇ ਕੋਲ ਧਾਗਾ ਕਾ ਕੇ ਕਾਲਾ ਡੋਰੀ ਹਾਂਜੀ ਉਹ ਗਲ 'ਚ ਪਾਉਣੀ ਹੈ ਬਿਲਕੁਲ ਸਹੀ ਹੋਣੀ ਹੈ। ਠੀਕ ਹੋ ਜਾਂਦੀ ਹੈ। ਹਾਂਜੀ ਅੱਛਾ ਲਾਸਟ ਤੇ ਸਾਨੂੰ ਮਸ਼ਵਰਾ ਦੇਵੋ ਕਿ ਇਹ ਕਾਰੋਬਾਰ ਕਿਵੇਂ ਦਾ, ਇਹਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ? ਯਾਰ ਕਾਰੋਬਾਰ ਆਪਣੀ ਸਮਝ ਸੋਚ ਦੀ ਗੱਲ ਹੁੰਦੀ ਆ। ਕਈਆਂ ਨੂੰ ਜੰਗਲਾਂ ਦਾ ਸ਼ੌਂਕ ਪੈ ਜਾਂਦਾ, ਕਈਆਂ ਨੂੰ ਕਬੂਤਰਾਂ ਦੀਆਂ ਪੈ ਜਾਂਦੀਆਂ, ਕਿਸੇ ਇਹ ਆਪਣੇ ਆਪਣੇ ਸ਼ੌਂਕ ਦੀ ਗੱਲ ਹੁੰਦੀ ਹੈ। ਯਾਨੀ ਤੁਹਾਡੇ ਨਜ਼ਦੀਕ ਕੰਮ ਜਿਹੜਾ ਉਹ ਸ਼ੌਕ ਦਾ ਹੈ। ਸ਼ੌਂਕ ਦਾ ਬਿਲਕੁਲ ਸਹੀ ਹੋ ਗਿਆ। ਹਾਂ। ਬੱਚੇ ਵੀ ਰੱਖੇ ਦੇ ਨੇ ਅਸੀਂ ਤੇ ਸ਼ੌਂਕ ਦੇ ਰੱਖੇ ਦੇ ਨੇ ਬਾਹਰ ਵੇਚਣੇ ਜਾ ਕੇ ਇੱਥੇ। ਠੀਕ ਹੈ ਜੀ, ਬਹੁਤ ਸ਼ੁਕਰੀਆ। ਹਾਂਜੀ।